सतगुरु महाराज कहने ने गुर की मत तू लेह ने भगत बिना बहु डूबे सियाने। कहिंदे इह अग्ञानी पुरशा तू गुरां दी मत सिख्या लै ला, कोल बैठिया कर। गुरु ग्रंथ साहिब नूं तां कोई समझदे ही नहीं है, कोल बहना ही माड़ा समझदे। जिन्ने भी अपने आप वड्डे वडेरे जे फिरदे तुरे, कदे कोई देखिया आसा दी वार च बैठा उत्ते, कदे कोई नितनेम च किते बैठा होवे, कोई चौर करदा होवे किते महाराज नूं, पता ही नहीं की बने होए ने। तहां नूं असमान नूं टाकियां लाउंदे फिरदे ने। रह रास कदे देखी इहनां नूं, रह रास करदा कोई इहनां चों? कोई कीर्तन सोला करदा, शराब पी के तो सौना रात नूं, सोला इन्होंने किने पढ़ना? तो फिर कौम दियां गल्लां करनियां वड्डियां वड्डियां। सतगुरु कहिंदे गुरु की मत लै, क्योंकि भगती तो बिना बड़े बड़े सियाने बंदे संसार विच डुब के मर गए ने। नाले चंगा भला पता भी पहले किधर गए, पहले कोलों ही गए ने, सारे ही डुबे ने। इस करके सतगुरु कहिंदे ने तू गुरु की मत लैके बंदगी कर। हर की भगत करहो मन मीत, निर्मल होए तुम्हारो चीत। हे मन दे प्यारे मित्रो, हरि की भगती करो तां तुहाडा चित शुद्ध हो जाएगा। असल विच शुद्ध चित माड़ी गल नहीं करदा, शुद्ध चित विच कोई शंका नहीं उठदा। शुद्ध चित कदे नहीं कहदा गुरु साहब ने आ की कीता, ओ क्यों कीता। शुद्ध चित होर ही चीज हुंदी है, पूर्ण गुरमुख बन जांदा शुद्ध चित वाला। चरण कमल रखहु मन माहे, जन्म जन्म के किल विख जाहे। महाराज कहने गुरु साहब दे चरणा कमलों के ध्यान नूं मन विच वसाई रखो। वाहे गुरु, चरण कमलों नूं मन च वसाओ, वाहेगुरु मंत्र, तां तुहाडे जन्म जन्मांतरां दे जिहड़े पाप ने उह मिट जाणगे। हर के चरण हृदय में बसे, जन्म जन्म के किल विख नसे। हर के चरण हिरदय उर धार, भव सागर चढ़ उतरै पार। हरि दे चरणां नूं मन दे अंदर वसाउणा, फिर जन्मां जन्मांतरां दे जिहड़े ने पाप सारे ही मिट जांदे ने। 299 अंग ते आप बख्शिश करदे ने। आप जपो अवरा नाम जपावहो, सुनत कहत रहत गत पावहो। आप जपो अवरा नाम जपावहो, कहिंदे आप नाम जपना करो पहला, फिर होरनां नूं जपाओ। आप जपोंगे तो रस पैंदा आपदे च जवान च, फिर दूजे नूं जपाओ फिर उहनूं भी रस मिलदा। तो उई आप तां जपना नहीं तो उई जपाउणा, उहदे फिर लाभ नहीं हुंदा। आप नाम जपना होरनां कोलों फिर जपाउणा, नाम नूं सुणदे होए मूंह नाल कहिंदे होए अते इस रहणी विच रहिंदे होए मुक्ति पा लओगे। सुनत कहत रहत गत पावो, पहला भाई मूंह नाल कही जाओ, फिर नाम नूं कन्नां नाल सुनी जाओ, इस तरह कल्याण मिलदी। सार भूत सत हर को नाओ, सहज सुभाए नानक गुण गाओ। महाराज कथन करदे ने सारियां वेदां शास्त्रां दा सार भूत सिद्धांत रूप जिस हरि दा सच्चा नाम है। सारिया धार्मिक ग्रंथां दा तत् है नाम। उस हरि दे गुण सहज सुभाए गाओ, सुते सिद्धी शांति सुभा नाल सुते सिद्धी गाउणा। काम कार करदिआं खांदिआं पींदिआं बैठदिआं उठदिआं नाल अपना नाम जपी जाओ, नाल काम कार करी जाओ, नाम विच चित जोड़ी रखो। महाराज नाम जपण नाल की हुंदा? सारा दिन वाहिगुरू वाहिगुरू करी जाओ, रात नूं वी दिने वी। इहदे नाल की फायदा हुंदा? महाराज नूं वी उदों पुछदे लोक होणे, पर सतगुरु ने जवाब दिता, गुण गावत तेरी उतर सुमैल, बिन सजाए हम मैं बेख फैल। हरि दे गुण गाउण नाल तेरी पापा रूपी मैल उतर जाएगी, तां तैनूं कहा भी हरि दे गुणा नूं गाए गाउणा कर। और ये थोड़ी तैनूं कहा भी तू नाम जापी ना गुणा नूं गायन कर। कहिंदे इह गोबिंदे मुकंदे नाल की हो जांदा, कोई कहिंदा मूल मंत्र नाल फिर की हो जांदा। हुण मैं पहलां किवें दसदा की हो जांदा, जप के देख लो, बाद च मैनू दस दिओ की होया हुण बई तैनूं। अते हौमै रूपी व्यौह दा जिहड़ा फलाओ है, जिवें कैंसर दियां जड़ां शरीर च इक थां हो जाए सारे च ही फैल जांदियां। सतवीं स्टेज जाके फिर बंदा चढ़ाइयां ही कर जांदा। सतगुरु कहिंदे हौमै बिख फैल, फैलदी जांदी
ਤੇਰੇ ਅੰਦਰ ਇਹ ਰੋਗ ਨੂੰ ਹਟਾਲਾ ਜੇ ਹਟਾਇਆ ਜਾਂਦਾ। ਗਾਲਾ ਰੱਬ ਦੇ ਗੁਣ ਇਹੀ ਮੈਲ ਹੈ ਹਉਮੇ ਹੀ, ਤੇ ਹਉਮੇ ਦੀ ਮੈਲ ਨੂੰ ਤੇ ਪਾਪਾਂ ਦੀ ਮੈਲ ਨੂੰ ਨਾਮ ਨਹੀਂ ਉਤਾਰਨਾ। ਫਿਰ ਜਦੋਂ ਜੀ ਹਉਮੇ ਚਲੀ ਗਈ, ਮੈਲ ਉਤਰ ਗਈ ਮਨ ਚੋਂ ਹਉਮੇ ਦੀ, ਵਿਕਾਰਾਂ ਦੀ, ਪਾਪਾਂ ਦੀ, ਫਿਰ ਕੀ ਲਾਭ ਹੁੰਦਾ? ਹੋਹੇ ਅਚਿੰਤ ਬਸੈ ਸੁੱਖ ਨਾਲ, ਸਾਸ ਗ੍ਰਾਸ ਹਰ ਨਾਮ ਸੰਭਾਲ। ਕਹਿੰਦੇ ਫਿਰ ਤੂੰ ਬੇਫਿਕਰ ਹੋ ਕੇ ਸੁੱਖਾਂ ਨਾਲ ਵਸੇਗਾ, ਕਿਉਂਕਿ ਹਉਮੇ ਦਾ ਤਿਆਗ ਕਰੇਗਾ ਤਾਂ ਸੁਖੀ ਹੋ ਕੇ ਵਸੇਗਾ। ਇਸ ਲਈ ਸਵਾਸ ਲੈਂਦਿਆਂ, ਹੁੰਦਾ ਗ੍ਰਾਸ ਹੁੰਦਾ ਭੋਜਨ ਖਾਂਦਿਆਂ, ਹਰੀ ਨਾਮ ਨੂੰ ਸੰਭਾਲਣਾ ਕਰ। ਸਾਸ ਸਾਸ ਸਿਮਰੋ ਗੋਬਿੰਦ, ਆਉਂਦੇ ਜਾਂਦੇ ਸਵਾਸ ਨਾਲ ਸਿਮਰਨ ਕਰ। ਇੰਨਾ ਸਤਿਗੁਰੂ ਇੰਨਾ ਹੁਣ ਤੱਕ ਇੰਨਾ ਜ਼ੋਰ ਦਿੱਤਾ ਸਿਮਰਨ ਤੇ, ਹੁਣ ਤੱਕ 299 ਅੰਗ ਤੇ ਆਪਾਂ ਆ ਗਏ। ਇੰਨਾ ਹੁਣ ਤੱਕ ਗੁਰੂ ਗ੍ਰੰਥ ਸਾਹਿਬ ਸਿਰਫ ਸਿਮਰਨ ਤੇ ਹੀ ਕਹੀ ਜਾਂਦੀ। ਮਹਾਰਾਜ ਕਹਿੰਦੇ ਮੈਂ ਇੱਥੇ ਕਿਸੇ ਨੂੰ ਇੱਕ ਵਾਰ ਕਹਿ ਦਿੰਦਾ ਸੀ ਨਾ, ਉੱਥੇ ਹੀ ਸਮਾਧੀ ਲਾ ਕੇ ਬਹਿ ਜਾਂਦਾ ਸੀ। ਫਿਰ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ, ਗੁਰੂ ਨਾਨਕ ਸਾਹਿਬ ਨੇ ਕਿਹਾ, ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਸਿਮਰਨ ਕਰਿਆ ਕਰ ਭਾਈ ਸਤ ਬਚਨ ਜੀ। ਸਤਿਗੁਰੂ ਆਪ ਹਟਾਉਂਦੇ ਆ ਕੇ ਬਸ ਕਰ ਭਾਈ, ਹੁਣ ਪੂਰਾ ਹੋ ਗਿਆ ਕੰਮ। ਤੇ ਆਪਾਂ ਨੂੰ ਕਿੰਨੀ ਵਾਰ ਕਹਿੰਦੇ ਨੇ, ਇੰਨੀ ਕਥਾ ਤੋਂ ਬਾਅਦ ਹੀ ਕਿਹਾ ਸੀ 125,000 ਮੂਲ ਮੰਤਰ ਬਾਰੇ ਜ਼ਿਕਰ ਕੀਤਾ, ਗੁਰਮੰਤਰ ਕਰੋ, ਇੰਨਾ ਪਾਠ ਕਰੋ, ਮਸਾਂ ਹੀ ਕਿਤੇ ਖਿੱਚ ਖਿਜਾ ਕੇ ਲਾਈਦਾ। ਮੈਨੂੰ ਆਪ ਸਮਕਾਂ ਇਹ ਸੁਣ ਸੁਣ ਕੇ ਆਪ ਨੂੰ ਬਹੁਤ ਆਉਂਦੀ ਸ਼ਰਮ। ਮਹਾਰਾਜ ਜੇ ਹੁਣ ਇਹ ਨਹੀਂ ਲੱਗਦੇ ਤਾਂ ਮੈਨੂੰ ਤਾਂ ਆਗਿਆ ਦੇ ਦਿਓ, ਮੈਂ ਮਾਲਾ ਫੜ ਕੇ ਬਹਿ ਜਾਂ, ਮੇਰੀ ਡਿਊਟੀ ਕਥਾ 'ਤੇ ਲਾਈ ਹੋਈ। ਕਹਿੰਦੇ ਨਹੀਂ, ਇਹਨਾਂ ਨੂੰ ਲਾ ਤੂੰ ਕਰਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕਰਨ ਤਾਂ ਕੁਛ ਭਲਾ ਹੋ ਜਾਏ, ਆਪਾਂ ਕਿਹੜੇ ਇਹਨਾਂ ਤੋਂ ਕੁਛ ਲੈਣਾ? ਕੁਛ ਲੈਣਾ ਮਹਾਰਾਜ ਨੇ ਤੁਹਾਡੇ ਤੋਂ? ਸਤਿਗੁਰੂ ਕਹਿੰਦੇ ਇਸ ਤਾਂ ਦੇਣਾ ਹੀ ਦੇਣਾ, ਤੁਹਾਨੂੰ ਦੇਣਾ ਹੀ ਦੇਣਾ। ਜਦ ਕਦਾ ਅਸੀਂ ਤੁਹਾਡਾ ਭਲਾ ਸੋਚਦੇ, ਤੁਸੀਂ ਫਿਰ ਹੀ ਸਾਡੀ ਗੱਲ ਸੁਣਦੇ ਹੋ। ਬੰਦਗੀ ਕਰੋ ਬੰਦਗੀ, ਇਹ ਹਰ ਵਕਤ ਰੋਜ਼ ਸਤਿਗੁਰੂ ਜਦੋਂ ਵੀ ਬਾਣੀ ਪੜ੍ਹਦੇ ਆ। ਹੋਰ ਗੁਰਬਾਣੀ ਦੀ ਕਥਾ ਕਿਹੜੀ ਹੁੰਦੀ ਹੈ? ਹੋਰ ਵੀ ਇਹਦੇ ਤੇ ਪ੍ਰਮਾਣ ਦੇ ਕੇ, ਇਧਰਲੇ ਉਧਰਲੇ ਦੇ ਕੇ ਪ੍ਰਮਾਣ ਆਪਾਂ ਇਹਨੂੰ ਹੋਰ ਸਜਾ ਦਿੰਦੇ ਹਾਂ, ਪਰ ਬੰਦਗੀ ਕਰਿਆ ਬਿਨਾਂ ਖਹਿੜਾ ਨਹੀਂ ਜੁੜਨਾ। ਮਹਾਰਾਜ ਕਹਿੰਦੇ ਦੇਖੋ, ਸਾਸ ਗ੍ਰਾਸ ਨਾਮ ਜਪੀ ਜਾਓ, ਆਉਂਦੇ ਜਾਂਦੇ ਸਵਾਸ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਇਹ ਜੀ ਬੜਾ ਪੜ੍ਹਿਆ ਲਿਖਿਆ ਹੈ ਜੀ, ਬੜਾ ਸਿਆਣਾ ਹੈ, ਬੜਾ ਸਾਇੰਸਦਾਨ ਹੈ, ਬੜਾ ਉਹ ਕਹਿੰਦਾ ਛਾੜ ਸਿਆਣ ਪਸਗਲੀ ਮਨਾ, ਸਾਧ ਸੰਗ ਪਾਵ ਹੈ ਸੱਚ ਧਨਾ। ਇਹ ਮਨ ਤੂੰ ਆਪਣੇ ਦਿਲ ਦੀਆਂ ਸਾਰੀਆਂ ਸਿਆਣਪਾਂ ਛੱਡ ਕੇ ਸਤਸੰਗਤ ਕਰ, ਕਿਉਂਕਿ ਸਤਸੰਗਤ ਵਿੱਚੋਂ ਹੀ ਸੱਚੇ ਨਾਮ ਧਨ ਨੂੰ ਗੁਰੂ ਸਾਹਿਬ ਨੇ ਤੈਨੂੰ ਬੈਠਿਆਂ ਦੇਣਾ। ਗੁਰੂ ਗ੍ਰੰਥ ਸਾਹਿਬ ਵੱਲ ਦੇਖੀ ਜਾ, ਇਹਨਾਂ ਵਿੱਚੋਂ ਹੀ ਪ੍ਰਕਾਸ਼ ਆਉਣਾ ਸਾਰਾ, ਗੁਰੂ ਗ੍ਰੰਥ ਸਾਹਿਬ ਵਿੱਚੋਂ ਹੀ ਆਉਣਾ ਸਾਰਾ ਕੁਛ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪ ਸਿਰ ਤੇ ਹੱਥ ਰੱਖ ਕੇ ਸਿਮਰਨ ਬਖਸ਼ਣਾ, ਨਾਮ ਧਨ ਦੇਣਾ ਆਪਾਂ ਨੂੰ। ਇਸ ਕਰਕੇ ਗੁਰੂ ਸਾਹਿਬ ਹੀ ਕਿਰਪਾ ਕਰਨਗੇ, ਮਹਾਰਾਜ ਨੇ ਆਪ ਨਾਮ ਦੇਣਾ ਹੁੰਦਾ, ਤਾਂ ਇੰਨਾ ਜ਼ੋਰ ਲਾਉਂਦੇ ਮਹਾਰਾਜ। ਹਰ ਪੂੰਜੀ ਸੰਚ ਕਰੋ ਵਿਵਹਾਰ, ਈਹਾ ਸੁੱਖ ਦਰਗ ਹੈ ਜੈਕਾਰ। ਸ਼ਰਧਾ ਰੂਪੀ ਪੂੰਜੀ ਜਿਹੜੀ ਇਕੱਠੀ ਕਰਕੇ ਨਾ ਹਰੀ ਨਾਮ ਦਾ ਵਿਹਾਰ ਕਰ, ਇਹੀ ਤੂੰ ਕਮਾਈ ਕਰ, ਇਹੀ ਵਿਹਾਰ ਹੁੰਦਾ ਵਪਾਰ, ਬਿਜਨਸ ਕਰ। ਸ਼ਰਧਾ ਰੂਪੀ ਪੂੰਜੀ ਪਹਿਲਾਂ ਇਕੱਠੀ ਕਰ, ਸ਼ਰਧਾ ਕਰ ਪਹਿਲਾਂ। ਜੇ ਤੈਨੂੰ ਅਥਾਹ ਸ਼ਰਧਾ ਬਣ ਜੇ ਮਹਾਰਾਜ ਜੀ ਤੇ, ਤਾਂ ਈਹਾ ਇਸ ਜਗਤ ਵਿੱਚ ਸੁੱਖ ਮਿਲੇਗਾ ਅਤੇ ਪਰਲੋਕ ਦਰਗਾਹ ਵਿੱਚ ਜਾ ਕੇ ਤੇਰੇ ਜੈ ਜੈਕਾਰੇ ਹੋਣੇ, ਬਹੁਤ ਬੜਾ ਸਤਿਕਾਰ ਕਰਦੇ ਪਰਲੋਕ ਵਿੱਚ ਨਾਮ ਜਪਣ ਵਾਲੇ ਦਾ। ਸਰਬ ਨਿਰੰਤਰ ਏਕੋ ਦੇਖ, ਕਹੋ ਨਾਨਕ ਜਾ ਕੇ ਮਸਤਕ ਲੇਖ। ਸਾਰਿਆਂ ਵਿੱਚ ਇੱਕ ਪਰਮਾਤਮਾ ਨੂੰ ਇੱਕ ਰਸ ਪਰਿਪੂਰਨ ਦੇਖਣਾ ਕਰ। ਸਤਿਗੁਰੂ ਮਹਾਰਾਜ ਕਥਨ ਕਰਦੇ ਜਿਹਦੇ ਮੱਥੇ ਤੇ ਲੇਖ ਚੰਗੇ ਲਿਖੇ ਹੋਏ ਨੇ ਨਾ, ਉਹੀ ਜੀਵ ਪਰਮਾਤਮਾ ਨੂੰ ਪੂਰਨ ਵੇਖਦਾ। ਸਰਬ ਵਿਆਪਕ ਹੈ ਵਾਹਿਗੁਰੂ, ਹਰੇਕ ਜਗ੍ਹਾ ਦੇ ਉੱਤੇ ਹੈ, ਇੱਕ ਰਸ ਹੈ, ਏਕੋ ਜਪ ਏਕੋ ਸਾਲਾ, ਏਕ ਸਿਮਰ ਏਕੋ ਮਨ ਆਹ। ਇੱਕ ਭਗਵੰਤ ਨੂੰ ਜਪਣਾ ਕਰ, ਇੱਕ ਦੀ ਹੀ ਸ਼ਲਾਘਾ ਕਰਿਆ ਕਰ। ਇੱਕੋ ਓੰਕਾਰ ਤੋਂ ਬਿਨਾਂ ਹੋਰ ਕਿਹਦੀ ਸ਼ਲਾਘਾ ਕਰਨੀ? ਏਕੋ ਓੰਕਾਰ ਦੀ ਸ਼ਲਾਘਾ ਹੀ ਅੱਗੇ ਇੱਕੋ ਓੰਕਾਰ ਦੀ ਸ਼ਲਾਘਾ ਕਰਦਿਆਂ ਕਹਿੰਦੇ ਸਤਨਾਮ, ਕਰਤਾ ਪੁਰਖ, ਨਿਰਭਉ ਨਿਰਵੈਰ, ਅਕਾਲ ਮੂਰਤ, ਅਜੂਨੀ ਸਹਿ ਭੰਗ, ਗੁਰਪ੍ਰਸਾਦ ਜਪ, ਆਦਿ ਸੱਚ, ਜੁਗਾਦ ਸੱਚ, ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ, ਇੱਕ ਓੰਕਾਰ।
ਇੱਕ ਓਂਕਾਰ ਹੀ ਤਾਂ ਹੈ, ਇੱਕ ਨੂੰ ਸਿਮਰਨਾ ਕਰ, ਇੱਕ ਨੂੰ ਹੀ ਮਨ ਦੇ ਵਿੱਚ ਆਹ ਹੁੰਦਾ ਚਾਹੁਣਾ ਕਰ, ਹੋਰ ਤਾਂ ਆਪਾਂ ਕੀ ਲੈਣਾ, ਹੋਰ ਸਾਰਿਆਂ 'ਚ ਇਹੀ ਹੀ ਬੈਠਾ, ਹੋਰ ਕਿਹਦੇ ਕੋਲ ਜਾਏਗਾ, ਉਹਦੇ ਵਿੱਚ ਵੀ ਇਹੀ ਬੈਠਾ। ਫਿਰ ਸਿੱਧਾ ਵੈਸੇ ਇੱਕ ਓਂਕਾਰ ਦਾ ਅਭਿਆਸ ਕਰ ਲੈ, ਸਤਨਾਮ ਕਰਤਾ ਪੁਰਖ ਦਾ ਅਭਿਆਸ ਕਰ ਲੈ, ਵਾਹਿਗੁਰੂ ਮੰਤਰ ਦਾ ਅਭਿਆਸ ਕਰ ਲੈ, ਗੋਬਿੰਦੇ ਮੁਕੰਦੇ ਕਰ ਲੈ, ਹੋਰ ਕੀ ਦੱਸੀਏ ਤੈਨੂੰ, ਕਹਿੰਦੇ ਜਾਪ ਸਾਹਿਬ ਪੜ੍ਹੀ ਜਾ ਬੈਠਾ, ਇਹ ਵੀ ਉਹਦਾ ਹੀ ਅਭਿਆਸ ਹੈ। ਏਕ ਸਕੇ ਗੁਣ ਗਾਵੇ ਅਨੰਤ, ਮਨ ਤਨ ਜਾਪ ਏਕ ਭਗਵੰਤ, ਇੱਕ ਬੇਅੰਤ ਰੂਪ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ ਕਰ, ਅਤੇ ਤਨ ਮਨ ਦੇ ਵਿੱਚ ਇੱਕ ਭਗਵੰਤ ਨੂੰ ਜਪਣਾ ਕਰ। ਸੁਖਮਨੀ ਸਾਹਿਬ ਦੇ ਪੰਜ ਪਾਠ ਕਰ ਲੈ ਦਿਹਾੜੀ 'ਚ, ਪੰਜ ਪਾਠ, ਅਤੇ ਪੰਜ ਪਾਠਾਂ ਨਾਲ ਹੀ ਕਿਰਪਾ ਹੋ ਜਾਣੀ। ਪੰਜ ਪਾਠ ਕਰਕੇ ਦੇਖੋ, ਬਾਅਦ ਵਿੱਚ ਕਹੋ ਵੀ ਬਹੁਤ ਬਈ ਕਿਰਪਾ ਹੋ ਗਈ ਮਹਾਰਾਜ ਦੀ। ਨਾਲ ਕਰਾਉਣੇ ਤਾਂ ਮਹਾਰਾਜ ਨੇ ਹੁੰਦੇ ਨੇ, ਆਪਾਂ ਫੁਰਨਾ ਹੀ ਕਰਨਾ ਹੁੰਦਾ, ਸੰਕਲਪ ਕਰ ਲਓ ਮੈਂ ਕਰਨਾ, ਫਿਰ ਆਪੇ ਹੋ ਜਾਂਦਾ। ਮਹਾਰਾਜ ਮੈਂ ਕਰਨਾ, ਗੁਰੂ ਸਾਹਿਬ ਅੱਗੇ ਬੇਨਤੀ ਕਰੀ ਮੈਂ ਕਰਨਾ ਚਾਹੁੰਦਾ, ਸਤਿਗੁਰੂ ਕਹਿੰਦੇ ਮੈਂ ਕਰਵਾ ਦਿੰਦਾ, ਕੋਈ ਨਹੀਂ ਥੋੜ੍ਹਾ ਦਿਨ ਮਹੀਨੇ ਇੱਕ ਦੋ ਮਹੀਨੇ ਲੈਣੇ ਤੇਰੇ, ਮੈਂ ਤੈਨੂੰ ਬਣਾ ਦਿੰਦਾ। ਉਹ ਹੈ ਜੀ ਸਿਸਟਮ ਜਿਹਾ ਬਣਾ ਦਿੰਦੇ ਮਹਾਰਾਜ, ਜਿੰਨਾ ਕੁ ਆਪਾਂ ਇੱਛਾ ਕੀਤੀ ਸਿਮਰਨ ਦੀ। ਜਿਵੇਂ ਕੋਈ ਕਹਿੰਦਾ ਮੈਂ ਇਹੀ ਜਿਹੀ ਕੰਪਨੀ 'ਚ ਆ, ਉੱਥੇ ਮੈਂ ਦਾੜ੍ਹੀ ਕੇਸ ਨਹੀਂ ਰੱਖ ਸਕਦਾ, ਮੈਂ ਪਾਠ ਨਹੀਂ ਕਰ ਸਕਦਾ, ਮੈਂ ਐਂ ਨਹੀਂ ਕਰ ਸਕਦਾ, ਮੈਂ ਕਿਹਾ ਕਿੰਨਾ ਕੁ ਟਾਈਮ ਕੱਢ ਸਕਦਾ, ਕਹਿੰਦਾ ਤੜਕੇ 4 ਤੋਂ 4:30 ਮੇਰੇ ਕੋਲ ਸਿਰਫ ਅੱਧਾ ਘੰਟਾ ਹੀ ਹੁੰਦਾ। ਮੈਂ ਕਿਹਾ ਤਾਂ ਮੌਜ ਬਣ ਗਈ, ਅੱਧੇ ਘੰਟੇ 'ਚ ਸਿਮਰਨ ਕਰ, ਫਿਰ ਕਰ ਮੂਲ ਮੰਤਰ ਦੀਆਂ ਮਾਲਾ। ਅੱਧਾ ਘੰਟਾ ਉਹਨੇ 6 ਮਹੀਨੇ ਲਾਏ। ਹੁਣ ਅੱਜ ਆਇਆ ਕਹਿੰਦਾ ਵੀ ਆਪਦਾ ਟਰੱਕ ਲੈ ਲਿਆ ਮੈਂ, ਹੁਣ ਮੈਂ ਕੰਪਨੀ ਛੱਡਤੀ। ਕਹਿੰਦਾ ਹੁਣ ਮੈਨੂੰ ਮੌਜ ਆਉਣ, ਮੈਂ ਦਾੜ੍ਹੀ ਕੇਸ ਰੱਖ ਕੇ ਅੰਮ੍ਰਿਤਧਾਰੀ ਬਣ ਕੇ ਨਾਲ ਟਰੱਕ ਲਾਉਣ, ਨਾਲੇ CD ਲਾਈ ਫਿਰੇ ਵਿੱਚ ਅੱਜ ਕਥਾ ਦੀ। ਕਹਿੰਦਾ ਹੁਣ ਮੈਨੂੰ ਮੌਜ ਬਣੀ, ਮੈਂ ਬਣਾਤਾ ਨਾ ਜਗਾੜ ਮਹਾਰਾਜ ਨੇ। ਸਤਿਗੁਰੂ ਉਹੋ ਜਿਹਾ ਹੀ ਬਣਾ ਦਿੰਦੇ ਜਿਹੋ ਜਿਹਾ ਤੁਹਾਡਾ ਫੁਰਨਾ ਹੁੰਦਾ। ਇਹ 2-4-6 ਮਹੀਨੇ ਦੀ ਖੇਡ ਹੁੰਦੀ, ਫਿਰ ਸਾਲ ਕੁ ਲੱਗ ਜਾ, ਕਈ ਵਾਰ ਇੰਨਾ ਟਾਈਮ ਲੱਗ ਜਾਂਦਾ। ਪਰ ਗੁਰੂ ਸਾਹਿਬ ਕਹਿੰਦੇ ਕਰਾਮਾਤ ਨਹੀਂ ਮੈਂ ਦਿਖਾਉਣੀ, ਵੀ ਤੈਨੂੰ ਹੁਣੇ ਕਹੇ ਤੇ ਕੱਲ ਨੂੰ ਮੈਂ ਤੇਰਾ ਝੱਟ ਪੱਟ ਕਰਦਿਆਂ, ਇਹ ਨਾ ਸਮਝੋ। ਬਸ ਇੱਥੇ ਕਰਾਮਾਤ ਨਹੀਂ ਹੈ, ਇੱਥੇ ਤੇਰੀ ਬੰਦਗੀ ਨੂੰ ਫਲ ਲੱਗਣਾ, ਤੇਰੀਆਂ ਅਰਦਾਸਾਂ ਨੂੰ ਫਲ ਲੱਗਣਾ। ਬੇਨਤੀ ਕਰੀ ਜਾ ਕਰੀ ਜਾ, ਪਾਤਸ਼ਾਹ ਨੇ ਜਦੋਂ ਕਰਨਾ ਕਿਹੜਾ ਪੁੱਛ ਕੇ ਕਰਨਾ, ਉਹਨਾਂ ਝੱਟ ਹੀ ਕਰ ਦੇਣਾ, ਸਭ ਜੁਗਾੜ ਕਰ ਦਿੰਦੇ ਨੇ। ਮਹਾਰਾਜ ਮੈਨੂੰ ਵੀ ਕਰਾ ਲਓ ਜੀ, ਕੋਈ ਵੀ ਕਹੇ ਮਹਾਰਾਜ ਮੈਂ ਵੀ ਪਾਠ ਕਰਨਾ, ਕਹਿੰਦੇ ਤੈਨੂੰ ਵੀ ਕਰਾ ਲਾਂਗੇ, ਸਾਨੂੰ ਕੀ ਔਖਾ। ਉਹੀ ਜੀ ਕਿਰਪਾ ਕਰ ਦਿੰਦੇ ਮਹਾਰਾਜ, ਤਾਂ ਬਹੁਤ ਸੌਖਾ ਕੰਮ ਕਰਦੇ ਨੇ। ਉਹਨਾਂ ਦਾ ਤਾਂ ਸਾਰਾ ਕੋਈ ਬਣਾਇਆ ਹੋਇਆ, ਸਾਰਾ ਉਹਨਾਂ ਦੇ ਹੱਥ ਵਿੱਚ ਹੀ ਹੁੰਦਾ। ਜਿਵੇਂ ਕੋਈ 10ਵੇਂ ਪਾਤਸ਼ਾਹ ਨੂੰ ਕਹਿੰਦਾ ਮੈਨੂੰ ਮਹਾਰਾਜ ਅੱਖਾਂ 'ਚ ਟੀਰ ਜਿਹਾ ਪੈਂਦਾ, ਮੈਨੂੰ ਸਾਰੇ ਭੈਂਗਾ ਭੈਂਗਾ ਕਹਿ ਕੇ ਬੁਲਾਉਂਦੇ ਆ। ਮਹਾਰਾਜ ਹੱਸ ਕੇ ਕਹਿੰਦੇ ਅੱਖਾਂ ਬੰਦ ਕਰ, ਕੀਤੀਆਂ ਕਹਿੰਦੇ ਹਾਂ ਖੋਲ ਲਜਾ ਸ਼ੀਸ਼ੇ 'ਚ ਦੇਖ, ਚੰਗੀਆਂ ਭਲੀਆਂ ਮਹਾਰਾਜ ਮੈਂ ਤਾਂ ਠੀਕ ਹੋ ਗਿਆ। ਕਹਿੰਦੇ ਇੰਨੇ ਕੰਮ ਸੀ, ਹੋਰ ਕਰਨਾ ਸੀ ਆਪਾਂ। ਸਤਿਗੁਰੂ ਜੀ ਕਿਰਪਾ ਕਰਦੇ ਆ, ਮੰਗਦੇ ਆ, ਦਿੰਦੇ ਵੀ ਆ, ਪਰ ਕੁਝ ਸਮਾਂ ਲਾ ਕੇ ਮਿਹਨਤ ਕਮਾਈ ਜਿੰਨੀ ਉਹਦੇ ਆਧਾਰ ਤੇ ਮਿਲਣਾ। ਇੱਕ ਏਕ ਏਕ ਹਰ ਆਪ ਪੂਰਨ ਪੂਰ ਰਹਿਓ ਪ੍ਰਭ ਵਿਆਪ, ਪਿੱਛੇ ਵੀ ਇੱਕ ਹਰੀ ਆਪ ਹੀ ਸੀ, ਹੁਣ ਵੀ ਹਰੀ ਆਪ ਹੀ, ਅੱਗੇ ਵੀ ਇੱਕ ਵਾਹਿਗੁਰੂ ਆਪ ਹੀ ਹੋਵੇਗਾ, ਫਿਰ ਕਿਹੜਾ ਹੋਰ ਰੱਬ ਆ ਜਾਣਾ। ਕਹਿੰਦੇ ਉਹੀ ਪਿੱਛੇ ਸੀ, ਉਹੀ ਹੋਣਾ, ਉਹੀ ਅੱਗੇ ਨੂੰ ਹੋਵੇਗਾ। ਉਹ ਪੂਰਨ ਵਾਹਿਗੁਰੂ ਸਾਰੇ ਸੰਸਾਰ ਵਿੱਚ ਵਿਆਪਕ ਹੈ, ਅਨੇਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਿਤ ਗਏ। ਮਹਾਰਾਜ ਕਹਿੰਦੇ ਅਨੇਕ ਵਿਸਥਾਰ ਏਕ ਤੇ ਭਏ, ਉਸ ਇੱਕ ਤੋਂ ਹੀ ਅਨੇਕਾਂ ਪਸਾਰੇ ਕੋਟ ਬ੍ਰਹਿਮੰਡ ਬਣੇ ਨੇ। ਇੱਕ ਦੇ ਆਰਾਧਨ ਕਰਕੇ ਗੁਰਮੁਖਾਂ ਦੇ ਸਾਰੇ ਪਰਾਛਿਤ ਹੁੰਦੇ ਨੇ, ਪ੍ਰਾਇਸ਼ਚਿਤ ਪਾਪ ਨਿਵਿਰਤ ਹੋ ਗਏ, ਸਾਰੇ ਪਾਪ ਚਲੇ ਗਏ। ਇੱਕ ਦੇ ਆਰਾਧਨ ਨਾਲ ਕਿਰਪਾ ਹੋ ਗਈ, ਸਭ ਖਤਮ ਕਰਨੇ ਪਾਪ, ਘੋਰ ਦੁਖਿਅੰਗ ਅਨਕ ਹੱਤਿਅੰਗ ਜਨਮ ਦਰਿਦਰਿਅੰਗ ਮਹਾਂਵਿਖਿਆਦੰਗ ਮਿਟਾਂਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਪ ਕਾਸਟ ਪਸਮੰਗ ਕਰੋਤ। ਸਤਿਗੁਰੂ ਕਹਿੰਦੇ ਮੈਂ ਸਾਰੇ ਪਾਪ ਹੀ ਸਾੜ ਦਿੰਦਾ ਨਾਮ ਜਪਣ ਵਾਲੇ ਦੇ। ਵਿਸ਼ਵਾਸ ਤਾਂ ਕਰੇ ਕੋਈ, ਜਦ ਮਨ ਅੰਦਰ ਭਰੋਸਾ ਹੀ ਨਹੀਂ, ਵਿਸ਼ਵਾਸ ਨਹੀਂ, ਫਿਰ ਉੱਥੇ ਕੀ ਬਣਨਾ। ਤਾਂਹੀਓ ਸਤਿਗੁਰੂ ਕਿਹਾ ਕਿ ਸਤਿਗੁਰੂ ਮਹਾਰਾਜ ਕਹਿੰਦੇ ਨੇ ਕਿ ਸ਼ਰਧਾ ਰੂਪੀ ਪੂੰਜੀ ਪਹਿਲਾਂ ਇਕੱਠੀ ਕਰਕੇ ਤਾਂ ਲਿਆ, ਸ਼ਰਧਾ ਤਾਂ ਤੇਰੇ 'ਚ ਹੈ ਨਹੀਂ, ਤੈਨੂੰ ਜਦ ਗੁਰੂ ਦੀ ਸਮਰੱਥਾ ਦਾ ਹੀ ਨਹੀਂ ਗਿਆਨ, ਤੂੰ ਕਈ ਜਣਾ ਲਾ ਇਹ ਕਿਵੇਂ ਹੋ ਸਕਦਾ, ਉਹ ਕਿਵੇਂ ਹੋ ਸਕਦਾ। ਇੱਥੇ ਤਾਂ ਉਹ ਹੋ ਜਾਂਦਾ ਜਿਹੜਾ ਨਹੀਂ ਹੁੰਦਾ, ਇੱਥੇ ਤਾਂ ਕੰਮ ਹੀ ਹੈ ਜਾਂ, ਤਾਂਹੀਓ ਤਾਂ ਦੁਨੀਆਂ ਨੂੰ ਯਕੀਨ ਨਹੀਂ ਆਉਂਦਾ, ਇਹ ਕਿਵੇਂ ਹੋ ਗਿਆ। ਪੰਜਾਂ ਦੇ ਸੀਸ ਲਾ ਕੇ
फिर छिट्टा दे के सुरजीत भी कर दिते। ये किवें हो गया? वह कहिंदे इत्थे इवें हुंदा, एक उत्ते थोड़ा घर थोड़ी गुरु घर है, इत्थे तां पता नहीं की हो जांदा है, इत्थे तां उह हो जांदा जिहदा कदे होया ही नहीं होवे। सतगुरु वह कर सकदे क्योंकि सतगुरु समर्थ ने। मन तन अंतर एक प्रभ राता, गुरप्रसाद नानक एक जाता। एक वाहेगुरु ही मन के अंदर राता तो भाव मिलिया होया। सतगुरु कथन करदे गुरु अर्जन देव शहीदां दे सिरताज के गुरां दी कृपा नाल गुरमुखां ने उस एक नूं जाता तो भाव जान लिया हिरदे दे अंदर। सतगुरु कथन करदे गुरां दी कृपा द्वारे एक वाहेगुरु दे अंदर मन तन तदाकार होया, ता एक वाहेगुरु जाता है पछाणिया है।